सवेर दे 5:30 बजे ने इस तो कई घंटे पहला ही गुरद्वारा लंगर साहिब च लंगर बनने की सेवा शुरू हो चुकी है। आटा इधर छान देने मशीन लगी है जी, इधर आटा छान के फिर इधर आटे नू इधर विच पा के मशीन च ते गुन देने। किन्नियां मशीनां ने जी अपने कोल इत्थे? मशीनां हैगियां जी 3-4 हैगियां। सारा कुछ बल के उधरले पासे कल्ली सेक ही जाना उधरले पासे स्टीम पाइप पया ना नाल नाल। हांजी हांजी अंदर सारा स्टीम दा उत्थे जांदा। ये टैंकियां ने उपरों फिल्टर पानी हो गए इहदे च आउंदा, उपर बसलेरी दा फिल्टर लगा वड्डा। हाँ ये क्योंकि वड्डी प्रॉब्लम आ, इत्थों दा पानी सीधे तौर ते पीण योग नहीं हैगा। ये नगारा बाबा निधान सिंह जी दे वेले दा, अच्छा जी, जिहड़ा जिन्हां दा संत मस्कीन जी भी जिक्र करदे सीगे, अपने आप वजदा हुंदा सीगा जी ते लंगर दे वेले, ये उही आ। हां जदों दे बाबा निधान सिंह जी दी कृपा आई गुरु साहिब दी, उन्हां नूं वर दित्ता वा महाराज ने ईसा मेरा दे हाथ तेरा, जिन्ना मर्जी करताई जा टोट नहीं आउंदी। सही गल, ओह गल आप जी नूं पता ही वी टोट ते आ ही नहीं सकदी। इत्थे जदों वी बच्चियां लई दुध मिलदा है ना, अपने जिन्नी संगत आउंदी है बच्चे छोटे बच्चे भी हुंदे ने विच, जां कोई ढिल्ला मट्ठा हो गया जां बजुर्ग आ जे फिक्की चाह पीण वाले आ, फिक्की चाह मिलदी उहनां वास्ते है जी। जिन्ने प्रसादे उहनां नूं आपां स्टोर करदे इत्थे है ना। जदों लंगर दी भोग ते लग गया स्टार्ट होणा नगारा वजणा उहनां तक सारे ही पूरे भर देणे ने। ठीक है, फिर नाल इत्थे अरदास करदे ने आपां है गुरु साहब दे महाराज दे चरणा च। पहला उत्थे 5:30 हुंदी है जदों स्टार्ट होना जी, फिर इत्थे अरदास हुंदी है, अरदास दा भोग लगदा वा इत्थे महाराज दी कृपा दे नाल ना। 2 क्विंटल राजमा वा इक इक टाइम लई बणे आ हुण, जे संगत वध जाए ते फिर ज्यादा मतलब होर बना लैंदे आ। गुरद्वारा लंगर साहब दे विच बाबा निधान सिंह जी की कृपा दे नाल बहुत चिर तो लंगर की सेवा इत्थे हो रही है, तो अज भी बहुत वधिया ढंग दे नाल कार्य चल रहे हैं। दिन दुगनी रात चौगनी तरक्की हो रही है। अज असी इत्थों दे प्रबंध वेखणे आ कि सेवादार किवें सेवा करते हैं, तो बाबा गोरा जी साढ़े नाल ने सानू इत्थों बारे सारे लंगर के प्रबंध विखाउणगे। सति श्री अकाल बाबा जी। वाहिगुरु जी का खालसा, वाहिगुरु जी की फतेह। सवेर दे 5:30 बजे ने इस तो भी कितने पहला तो तैयारियां शुरू हो गई, लंगर बन भी चुका आ। आप फिर भी देखते हैं लंगर किन्ने बजे तो सिंह लग जाते हैं बना। बाबा जी किन्ने बजे वैसे तैयारियां शुरू हो जाती? तैयारियां तो महाराज की कृपा के नाल 12:00 तो चल पैंदे ने। अच्छा जी, इत्थे आ जिहड़ी भट्ठी है लकड़ा नाला कड़ाए दे विच ना मतलब कड़ाया हुण ते बण के खाली हो गया, हुण बण के खाली हो गया वा जी। अमृत वेले फिर कड़ाए दे विच सिंह लग जांदे आ, जिदा तड़का लाउंदे है ना सारे, ते लकड़ां दे तड़का लकड़ां दे ही लाउंदे आ जी। बाकी काम स्टीम दे बणदा बॉयलर नाल। अच्छा, हुण चौल बण के तैयार हो गए आ? चौल बण चुके? हां जी, चौल बण गए आ। बाकी आ एक टाइम का लंगर जिहड़ा सवेर दा अमृत वेले दा तैयार हो गया, जिदा जी हाँ 5:30 बजे अरदास हुंदी आ उदों भोग लग जांदा वा, दुपहर दी तैयारी भी नाल ही आ, चने भे आ जिदा जी। बाकी महाराज की कृपा दे नाल मतलब हाले सवेर दा लंगर शुरू होना आ, वैसे बरतौना पर उस तो पहले ही दोपहर दी तैयारियां भी शुरू हो जांदियां महाराज की कृपा दे नाल ना। 2 क्विंटल राजमा वा एक टाइम बोलियो थोड़ा जिहा। हाँ जी हाँ जी जी, 2 क्विंटल राजमा वा महाराज की कृपा नाल एक टाइम लई बणे आ हुण, जे संगत वध जाए ते फिर ज्यादा मतलब होर बना लैंदे आ। ठीक है, ठीक है। नाल ही महाराज की कृपा दे नाल सब्जी आ जी, ते गोभी दी सब्जी आलू दी तैयार हो गई बन के जी। एक टाइम दा लंगर जिहड़ा 12:00-1:00 दियां चलदा। ठीक है, नाल इधर मेथी दी सब्जी आ, ओह भी तैयार हो गई आ। अच्छा जी, हाँ जी, ये सुक्की सब्जी आ, ट्रेन वास्ते भी लोग संगत लै के जांदी आ, इत्थे भी छकदे आ। नाल दी नाल ही उह दूजे पासे तड़का पाता होर। अच्छा जी, ते ओह भी महाराज की कृपा दे नाल तैयार होण डिया वा, जिदा जिहड़ी चीज़ घटदी लगदी इहनां नूं संगत दे हिसाब नाल तैयार कर दिंदे आ। देख रेख दे मतलब लंगर दा जिहड़ा इंचार्ज इह ने सारा इही करवाउंदे ने। बाबा जी किन्ना चिर तो तुसीं सेवा निभा रहे हो जी इत्थे? 18 साल हो गए जी। 18 साल हो गए जी। ठीक है जी।
ਫਿਰੋਜ਼ਪੁਰ ਦੀ ਸੰਗਤ ਆ ਡਾਕਟਰ ਸਤਨਾਮ ਸਿੰਘ ਕਰਕੇ ਸਾਰੀ ਸੰਗਤ ਪੰਜਾਬ ਤੋਂ ਬਾਬਾ ਨਰਿੰਦਰ ਸਿੰਘ ਜੀ ਮਹਾਂਪੁਰਸ਼ ਉਧਰੋਂ ਹੀ ਸਾਰਾ ਹੀ ਇਕੱਠਾ ਕਰਕੇ ਘਿਓ ਜਿਹੜਾ ਟਰਾਲਿਆਂ 'ਚ ਆਉਂਦਾ ਇੱਥੇ ਕਾਫੀ ਸਾਲ ਹੋ ਗਏ ਨੇ ਮਗਰ ਹੁਣ ਦੇਸੀ ਘਿਓ ਜੀ ਆ ਜਦੋਂ ਮੇਰੇ ਖਿਆਲ ਨਾਲ 2007 ਜੀ ਸ਼ਾਇਦ ਚਾਲੂ ਹੋਇਆ ਤੇ ਉਦੋਂ ਤਾਂ ਮਹਾਰਾਜ ਦੀ ਕਿਰਪਾ ਦੇ ਨਾਲ ਦੇਸੀ ਘਿਓ ਦੇ ਵਿੱਚ ਹੋਰ ਕੋਈ ਵੀ ਮਤਲਬ ਨਹੀਂ ਵਰਤਦੇ। ਚਲੋ ਆਪਾਂ ਉੱਧਰ ਜਿੱਧਰ ਪ੍ਰਸ਼ਾਦ ਬਣਦੇ ਆ ਬਾਕੀ ਜਿੱਦਾਂ ਦੇਸੀ ਘਿਓ ਉੱਧਰ ਸਾਹਮਣੇ ਦੀਨ ਆ ਹਨਾ ਇੱਧਰਲੇ ਪਾਸੇ ਪਹਿਲਾਂ ਹੀ ਪਏ ਨੇ ਉਦਾਂ ਗਦਾਮ ਆਪਣੇ ਬਿਸ਼ਨਪੁਰੀ ਆ ਜੀ ਉੱਥੋਂ ਆ ਜਾਂਦਾ ਫਿਰ ਇੱਥੋਂ ਗਰਮ ਕਰ ਕਰਕੇ ਨਾ ਜੰਮ ਜਾਂਦਾ ਨਾ ਠੰਡ ਲੱਗਦਾ ਇੱਧਰਲੇ ਪਾਸੇ ਚੌਲ ਬਣੇ ਪਏ ਨੇ ਚੌਲ ਹੋਰ ਮਤਲਬ ਦਾ ਨਾਲ ਹੀ ਤਿਆਰ ਕਰਦੇ ਤੁਸੀਂ ਜੀ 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 ਹਾਂ ਜੀ ਤੇ ਜਿੱਦਾਂ ਕੜੀ ਬਣਾਉਂਦੇ ਆ ਜੀ ਹੁਣ ਕੱਲ੍ਹ ਕੜੀ ਬਣੀ ਸੀ ਇਹ ਚੇਂਜ ਹੁੰਦਾ ਨਾ ਰੋਜ਼ ਦਾ ਲੰਗਰ ਹਾਂਜੀ ਜਿੱਦਾਂ ਮਤਲਬ ਕੱਲ੍ਹ ਕੜੀ ਬਣੀ ਸੀ ਨਾਲ ਦਾਲ ਬਣੀ ਸੀ ਤੇ ਅੱਜ ਉਹ ਚੀਜ਼ਾਂ ਜਿਹੜੀਆਂ ਨੇ ਮਤਲਬ ਕਿ ਅੱਜ ਉਹ ਨਹੀਂ ਬਣਨੀਆਂ ਕੱਲ੍ਹ ਦਹੀਂ ਸੀਗੇ ਆ ਨਾਲ ਤੇ ਮਿੱਠੇ ਚੌਲ ਸੀਗੇ ਰੰਗ ਬਿਰੰਗੇ ਅੱਜ ਉਹ ਚੇਂਜ ਕਰਤਾ ਇੱਦਾਂ ਕੜੀ 'ਚ ਪਕੌੜੇ ਕੱਢਣ ਵਾਸਤੇ ਨਾਲ ਕੜਾਹੀਆਂ ਲਾਈਆਂ ਨੇ ਹੈਂ ਠੀਕ ਆ ਜੀ ਤੇ ਮਹਾਰਾਜ ਦੀ ਕਿਰਪਾ ਦੇ ਬਹੁਤ ਵਧੀਆ ਹਾਂਜੀ ਵੈਸੇ ਪ੍ਰਬੰਧ ਨੇ ਇੱਥੋਂ ਦੇ ਬਾਬਾ ਬਲਵਿੰਦਰ ਸਿੰਘ ਬਾਬਾ ਨਰਿੰਦਰ ਸਿੰਘ ਦੇ ਨਾਲ ਸੇਵਾਦਾਰਾਂ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਢੰਗ ਦੇ ਨਾਲ ਕਾਰਜ ਚੱਲ ਰਹੇ ਨੇ ਤੇ ਮਾਲਕ ਦੀ ਕਿਰਪਾ ਦੇ ਨਾਲ ਇਦਾਂ ਹੀ ਚੱਲਦੇ ਰਹੇ ਬਾਕੀ ਆ ਹਲਦੀ ਆ ਜਿਹੜੀ ਇਹ ਵੀ ਬਾਹਰੋਂ ਨਹੀਂ ਗਈ ਅੱਛਾ ਜੀ ਇਹ ਵੀ ਹਲਦੀ ਆਪਣੀ ਬੀਜਦੇ ਆਪਣੀ ਪੀਸਦੇ ਆ ਅੱਛਾ ਆਪਣੇ ਖੇਤਾਂ ਦੇ ਵਿੱਚ ਹੀ ਹਾਂਜੀ ਹਲਦੀ ਬਾਹਰੋਂ ਨਹੀਂ ਲਿਆਉਂਦੇ ਆੜੇ ਡਰੰਮ ਭਰੇ ਹਨ ਇੱਥੇ ਚੱਕੀ ਆ ਪਿੱਛੇ ਆਟਾ ਵੀ ਆਪਣੇ ਪੀਂਦੇ ਇੱਥੇ ਚੱਕੀਆਂ ਲੱਗੀਆਂ ਹਾਂਜੀ ਤੇ ਧਨੀਆ ਵਗੈਰਾ ਜਿਹੜਾ ਪੈਂਦਾ ਮਸਾਲੇ 'ਚ ਉਹ ਵੀ ਧਨੀਆ ਆਪਣਾ ਹੀ ਪੀਸਦੇ ਆ ਬਾਹਰੋਂ ਨਹੀਂ ਲੈਂਦੇ ਠੀਕ ਹੈ ਜੀ ਹਾਂਜੀ ਹਾਂਜੀ ਬਾਬਾ ਨਰਿੰਦਰ ਸਿੰਘ ਜੀ ਹੋਣੀ ਜਿਹੜੇ ਉੱਥੋਂ ਮਹਾਂਪੁਰਸ਼ ਆਪਣੇ ਉਹ ਭੇਜਦੇ ਆ ਹਾਂ ਇੱਥੇ ਵੀ ਆ ਮਗਰ ਜਾਂਦੇ ਉਹੀ ਆ ਗੜਾਈ ਦੇ ਸਾਰੇ ਤੇ ਇੱਥੋਂ ਫਿਰ ਬਾਬਾ ਬਲਵਿੰਦਰ ਸਿੰਘ ਜੀ ਹੋਣੀ ਸਾਰਾ ਕਾਰਜ ਸਾਂਭਦੇ ਨਾਲ ਮਹਾਰਾਜ ਦੀ ਕਿਰਪਾ ਇੱਧਰ ਮਸ਼ੀਨਾਂ ਲੱਗੀਆਂ ਆ ਗਈਆਂ ਬੀਬੀਆਂ ਲੱਗੀਆਂ ਪਈਆਂ ਨੇ ਸਭ ਤੋਂ ਪਹਿਲਾਂ ਜਿੱਥੋਂ ਸ਼ੁਰੂ ਹੁੰਦਾ ਆਟਾ ਗੁੱਝਦਾ ਜਿਵੇਂ ਇੱਧਰਲੇ ਪਾਸੇ ਇਹ ਚੱਕੀ ਜਿਹੜੀ ਆਪਣੀ ਬਰਲੀ ਸਾਈਡ ਦੇ ਆਪ ਜੀ ਨੂੰ ਦੱਸਿਆ ਨਾ ਜੀ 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 ਤੇ ਆਟਾ ਇਹਦੇ 'ਚ ਛਾਣਦੇ ਨੇ ਮਸ਼ੀਨ ਲੱਗੀ ਆ ਜੀ ਇੱਧਰੋਂ ਆਟਾ ਛਾਣ ਕੇ ਫਿਰ ਇੱਧਰ ਆਟੇ ਨੂੰ ਇਹਦੇ ਵਿੱਚ ਪਾ ਕੇ ਮਸ਼ੀਨ 'ਚ ਤਾਂ ਗੁੰਨਦੇ ਨੇ ਹਾਂਜੀ ਹਾਂਜੀ ਠੀਕ ਹੈ ਜੀ ਹਾਂਜੀ ਸਾਰੇ ਇੱਦਾਂ ਜਿਹੜਾ ਆਟਾ ਪਾ ਕੇ ਪ੍ਰਸ਼ਾਦੇ ਮਸ਼ੀਨ ਨਾਲ ਜਾਂਦੇ ਨੇ ਅੱਗੇ ਜੀ ਇਸ ਤਰ੍ਹਾਂ ਮਸ਼ੀਨ ਦੇ ਨਾਲ ਪ੍ਰਸ਼ਾਦੇ ਪੱਕਦੇ ਨੇ ਕਿੰਨੀਆਂ ਮਸ਼ੀਨਾਂ ਨੇ ਜੀ ਆਪਣੇ ਕੋਲ ਇੱਥੇ ਮਸ਼ੀਨਾਂ ਹੈਗੀਆਂ ਜੀ 3-4 ਹੈਗੀਆਂ ਜਦੋਂ ਜ਼ਿਆਦਾ ਜ਼ਰੂਰਤ ਦੇ ਮੁਤਾਬਕ ਚਲਾ ਲੈਂਦੇ ਹੋ ਜਦੋਂ ਜ਼ਿਆਦਾ ਸੰਗਤ ਆਉਂਦੀ ਹੈ ਫਿਰ ਉਹ ਵੀ ਚਲਾ ਲੈਂਦੇ ਆ ਜੇ ਮਾਸਟਰ ਜੀ ਆ ਇੱਥੇ ਇਹਨਾਂ ਦੀ ਪੱਕੀ ਇਹੀ ਡਿਊਟੀ ਇਹਨਾਂ ਦਾ ਪ੍ਰਸ਼ਾਦਿਆਂ ਦਾ ਸਾਰਾ ਇੰਚਾਰਜ ਇਹੀ ਨੇ ਠੀਕ ਆ ਜੀ ਤੇ ਜਿੱਦਾਂ ਉੱਧਰ ਲਾਂਗਲੀ ਸਾਹਿਬ ਦੂਜੇ ਨੇ ਫਿਰ ਇਹ ਪ੍ਰਸ਼ਾਦਿਆਂ ਦਾ ਮਸ਼ੀਨਾਂ ਦਾ ਇਹਨਾਂ ਹੀ ਵੇਖਣਾ ਹੁੰਦਾ ਸਬਜ਼ੀ ਵਾਲੇ ਸਿੰਘ ਉੱਧਰ ਨੇ ਤੇ ਇਹ ਇੱਥੇ ਡਿਊਟੀਆਂ ਵੱਖੋ ਵੱਖ ਨੇ ਜਿੱਦਾਂ ਵੱਖ ਵੱਖ ਸਟਾਫ ਨੂੰ ਸਾਂਭਦੇ ਨੇ ਜੀ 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 ਇਹਨਾਂ ਦਾ ਕੰਮ ਹੈ ਪ੍ਰਸ਼ਾਦਿਆਂ ਦਾ ਸਿਲੰਡਰਾਂ ਦਾ ਇਹਨਾਂ ਨੇ ਕਰਨਾ ਠੀਕ ਹੈ ਉਧਰੋਂ ਉਹਨਾਂ ਨੇ ਸਬਜ਼ੀ ਬਣਾਉਣੀ ਆ ਉਹਨਾਂ ਦੀ ਡਿਊਟੀ ਉਹਨਾਂ ਥੱਲੇ ਸੇਵਾਦਾਰ ਆ ਠੀਕ ਹੈ ਇਹ ਗੈਸ ਤੇ ਚੱਲਦੀਆਂ ਨੇ ਨਾ ਹਾਂਜੀ ਗੈਸ ਤੇ ਇਹਨਾਂ 'ਚ ਕੋਈ ਇਲੈਕਟ੍ਰੋਨਿਕ ਨਹੀਂ ਹੈ ਗੈਸ ਤੇ ਚੱਲਦੀ ਠੀਕ ਹੈ ਜੀ ਫਿਰ ਇਹ ਤੇ ਦੇਸੀ ਘਿਓ ਇਹਨਾਂ ਨੂੰ ਪ੍ਰਸ਼ਾਦਿਆਂ ਨੂੰ ਜਿੰਨੀਆਂ ਬੀਬੀਆਂ ਬੈਠੀਆਂ ਨੇ ਜੀ ਇਹਨਾਂ ਨੇ ਪ੍ਰਸ਼ਾਦਿਆਂ ਨੂੰ ਘਿਓ ਲਾਉਣਾ ਫਿਰ ਪ੍ਰਸ਼ਾਦੇ ਟੁੱਟਦੇ ਦੇਸੀ ਘਿਓ ਦੇ ਨਾਲ ਜੋ ਪਣੀ ਹੋਵੇ ਠੀਕ ਹੈ ਜੀ ਉਧਰ ਵੀ ਲੱਗਿਆ ਇਹ ਫਿਰ ਟੁੱਟਦੀ ਨਹੀਂ ਆ ਤੇ ਨਾ ਪ੍ਰਸ਼ਾਦਿਆਂ ਨੂੰ ਹਨਾ ਵਧੀਆ ਨਰਮ ਰਹਿੰਦੇ ਆ ਜੀ ਇੱਧਰਲੇ ਪਾਸੇ ਵੀ ਬੀਬੀਆਂ ਲੱਗੀਆਂ ਪਈਆਂ ਨੇ ਜੋ ਜਿਵੇਂ ਮਸ਼ੀਨ 'ਚੋਂ ਪ੍ਰਸ਼ਾਦੇ ਆਉਂਦੇ ਨੇ ਬੀਬੀਆਂ ਆਪਣੇ ਹਿਸਾਬ ਨਾਲ ਵੰਡ ਕੇ ਦੋਨੋਂ ਪਾਸੇ ਲਿਜਾ ਰਹੀਆਂ ਨੇ ਠੀਕ ਹੈ ਜੀ ਜਿੱਦਾਂ ਪਤੀਲਿਆਂ ਦੀ ਲੋੜ ਪੈਂਦੀ ਆ ਗਦਾਮ ਉਧਰ ਵੀ ਇੱਕ ਹਾਲੇ ਤੇ ਸਟੋਰ ਨੂੰ ਤਾਲਾ ਲੱਗਾ ਜੀ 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 ਉਹਦੇ ਅੰਦਰ ਜਿਹੜਾ ਆਪਣਾ ਉੱਥੇ ਬਿਸ਼ਨਪੁਰੀ ਟਰਾਲੇ ਆਉਂਦੇ ਨਾ ਕਿਉਂ ਬਾਕੀ ਇੱਥੇ ਸਟੋਰ ਕਰ ਲੈਂਦੇ ਆ ਇੱਥੇ ਜਿੱਦਾਂ ਆਪਾਂ ਜਿੰਨੀਆਂ ਹਾਂ ਜ਼ਰੂਰਤ ਦੇ ਮਤਲਬ ਕਿ ਬਹੁਤਾ ਨਹੀਂ 500 ਹਜ਼ਾਰ ਬੀਬਾ ਦੇ ਇੱਥੇ ਰੱਖਿਆ ਹੁੰਦਾ ਬਾਕੀ ਸਾਰੇ ਉੱਥੇ ਹੁੰਦੇ ਆ
ठीक है जी। ਇਹਦੇ ਚ ਜਿੱਦਾਂ ਹੁਣ ਆਪਾਂ ਸਬਜ਼ੀ ਆ ਜੀ, ਅੱਜ ਦੂਜੀ ਬੰਦ ਫੁੱਲ ਗੋਭੀ ਬਣੀ ਆ ਜੀ, ਕੱਲ ਲਈ ਆ ਬੰਦ ਗੋਭੀ ਦੀ ਤਿਆਰੀ ਇੱਥੇ ਮਤਲਬ ਆ ਗਈ ਆਪਣੇ ਕੋਲ ਜੀ ਜੀ, ਲਸਣ ਵਗੈਰਾ ਮਿਰਚਾਂ ਮੁਰਚਾਂ ਇਹ ਸਾਰਾ ਕੁਝ ਕੱਟ ਕੇ ਛਿੱਲ ਕੇ ਰੱਖਿਆ ਹੋਇਆ। ਹਾਂ ਜੀ, ਤੇ ਨਾਲ ਜਿੱਦਾਂ ਹੁਣ ਆ ਦੁਪਹਿਰੇ ਫੇਰ ਭਿੰਡੀਆਂ ਬਣਨੀਆਂ ਵਾ, ਉਹ ਵੀ ਕੱਟ ਕੇ ਰੱਖੀਆਂ ਹੋਈਆਂ ਵਾ ਜੀ, ਮਤਲਬ ਤਿਆਰੀ ਫੁੱਲ ਆ। ਸੰਗਤ ਦਾ ਵੱਧ ਘੱਟ ਹੋ ਜਾਂਦੀ ਨਾ ਟ੍ਰੇਨਾਂ 'ਚ, ਕੋਈ ਨੰਦੀਗ੍ਰਾਮ ਆਉਂਦੇ ਹੀ ਆ ਕੋਈ ਸੱਚਖੰਡ 'ਚ ਜ਼ਿਆਦਾ ਆਵਾ, ਉਹਦੇ ਹਿਸਾਬ ਨਾਲ ਪਹਿਲਾਂ ਹੀ ਤਿਆਰੀ ਹੁੰਦੀ। ਠੀਕ ਆ ਜੀ। ਹਾਂ ਜੀ, ਬਹੁਤ ਵਧੀਆ ਜੀ। ਸਵੇਰੇ ਸਵੇਰੇ ਮੈਂ ਵੇਖ ਰਿਹਾ ਕਿ ਜਿਹੜੀ ਸੰਗਤ ਜਾ ਰਹੀ ਉਹ ਵੀ ਆਪਣੇ ਲਿਫਾਫਿਆਂ 'ਚ ਇੱਥੋਂ ਭਰ ਕੇ ਲਿਜਾ ਰਹੀ ਆ, ਉਹ ਵੀ ਸੰਗਤ ਨਾਲ ਦੀ ਸੁੱਕੀ ਸਬਜ਼ੀ ਲੈ ਜਾਂਦੀ ਆ। ਪੈਕ ਕਰਕੇ ਦਿੰਦੇ ਨੇ ਪ੍ਰਸ਼ਾਦੇ ਸਾਰਿਆਂ ਨੂੰ, ਜਿੱਦਾਂ ਮਤਲਬ ਕਿ ਟ੍ਰੇਨ ਦੇ ਵਿੱਚ ਹੁਣ ਤੁਹਾਨੂੰ ਪਤਾ ਹੀ ਆ, ਆਉਂਦਿਆਂ ਤਾਂ ਮਨਵਾੜ ਸਾਹਿਬ ਵੀ ਆਪਣਾ ਲੰਗਰ ਚੱਲਦਾ, ਬਾਬਿਆਂ ਦਾ ਹੀ ਸਥਾਨ ਹੈ ਦੇ ਮਹਾਰਾਜ ਦਾ ਇਤਿਹਾਸਿਕ ਆ ਜੀ, ਸ਼ੁਰੂ ਤੋਂ ਲੰਗਰ ਦਿੰਦੇ, ਫਿਰ ਜਾਣ ਵੇਲੇ ਹੈ ਨਹੀਂ ਕਰਕੇ ਨਾ ਜੀ ਇੱਥੋਂ ਪੈਕ ਕਰਕੇ ਦੇ ਦਿੰਦੇ ਆ। ਬਾਕੀ ਉੱਤੇ ਸਟੋਰ ਬਣਿਆ ਬਹੁਤ ਤਗੜਾ, ਉੱਤੇ ਸਮਾਨ ਆ ਕਾਫੀ, ਤੇ ਬੋਇਲਰ ਵਾਸਤੇ ਵੀ ਬਹੁਤ ਸਟੋਰ ਕਰਕੇ ਪਹਿਲਾਂ ਰੱਖਣੀ ਪੈਂਦੀ ਹੈ, ਉਧਰ ਵੀ ਰੱਖੀ ਹੋਈ ਆ ਤੇ ਬਾਕੀ ਇੱਥੇ ਅੰਦਰ ਵੀ ਆ, ਅੰਦਰ ਫਿਰ ਲਾਗੇ ਹੋ ਜਾਂਦੀ ਨਾ ਜੀ, ਤੇ ਇਹ ਸਾਰੀ ਸਟੋਰ ਕਰਕੇ ਆ ਬੋਇਲਰ 'ਚ ਪਾਉਣ ਵਾਸਤੇ ਆ। ਅੱਛਾ ਜੀ, ਇਹ ਦੋ ਭੱਠੀਆਂ ਵੱਡੀਆਂ ਨੇ ਬੋਇਲਰ ਕਹਿੰਦੇ। ਹਾਂ ਜੀ ਹਾਂ ਜੀ ਹਾਂ ਜੀ, ਠੀਕ ਆ ਜੀ। ਅੱਛਾ, ਇੱਥੋਂ ਫਿਰ ਸਾਰਾ ਕੁਝ ਬਲ ਕੇ ਤੇ ਉਧਰਲੇ ਪਾਸੇ ਇਕੱਲੀ ਸੇਕ ਹੀ ਜਾਣਾ ਉਧਰਲੇ ਪਾਸੇ, ਸਟੀਮ ਪੈਪ ਪਿਆ ਨਾ ਨਾਲ ਨਾਲ। ਹਾਂ ਜੀ ਹਾਂ ਜੀ, ਅੰਦਰ ਉਹ ਸਾਰਾ ਸਟੀਮ ਦਾ ਉੱਥੇ ਜਾਂਦਾ, ਜਿੰਨੇ ਉਹ ਪਤੀਲੇ ਨੇ ਜਿਨ੍ਹਾਂ ਦੇ ਵਿੱਚ ਹਨਾ ਬਣਦਾ ਲੰਗਰ। ਜੀ ਜੀ ਜੀ। ਇੱਥੋਂ ਇੱਕ ਅੱਗੇ ਆ ਚਾਹ, ਦੁੱਧ ਵਾਸਤੇ ਜਿੱਦਾਂ ਬੱਚਿਆਂ ਵਾਲੀ ਦੁੱਧ ਆ ਚਾਹ ਬਣਦੀ ਆ ਜੀ। ਇਹ ਫਿਰ ਸਟੀਮ ਪਹਿਲਾਂ ਤਾਂ ਲੱਕੜਾਂ ਪਰ, ਕਿਉਂਕਿ ਜਦੋਂ ਸ਼ੁਰੂ ਹੋਏ ਹੋਣੇ ਲੰਗਰ ਉਦੋਂ ਇਕੱਲੀਆਂ ਲੱਕੜਾਂ ਦੇ ਹੋਣਗੇ, ਫਿਰ ਹੌਲੀ ਹੌਲੀ ਟੈਕਨੋਲੋਜੀ ਦੇ ਹਿਸਾਬ ਨਾਲ ਬਦਲਦਾ ਗਿਆ ਕੰਮ। ਹਾਂਜੀ, ਇੱਧਰ ਵੀ ਬੀਬੀਆਂ ਹੱਥੀ ਲੱਗੀਆਂ ਪਈਆਂ। ਹਾਂਜੀ ਹਾਂਜੀ, ਪ੍ਰਸ਼ਾਦੇ ਫਿਰ ਜਿੱਦਾਂ ਪਰੌਂਠੇ ਸੰਗਤ ਆਉਂਦੀ ਹੈ ਨਾ ਜੀ ਸੇਵਾ ਵਾਲੀ, ਫਿਰ ਉਹਨਾਂ ਨੂੰ ਪ੍ਰਸ਼ਾਦੇ ਪਰੌਂਠੇ ਫਿਰ ਬਣਾ ਕੇ ਦਿੰਦੇ ਆ, ਤੇ ਫਿਰ ਇੱਥੋਂ ਹੀ ਬਣਦੇ ਨੇ। ਜਿੱਦਾਂ ਕੋਈ ਢਿੱਲਾ ਮੱਠਾ ਹੋ ਜਾਂਦਾ ਸੰਗਤ ਵਾਲਾ ਜੀ, ਉਹਦੇ ਲਈ ਖਿਚੜੀ ਬਣਾਉਂਦੇ ਆ ਇਸ ਟਾਈਮ ਤੇ। ਅੱਛਾ ਜੀ, ਉਹ ਜਿੱਦਾਂ ਰਸੋਈ ਚੋਂ ਜਿੱਦਾਂ ਕੋਈ ਕਿਸੇ ਨੂੰ ਨਹੀਂ ਪ੍ਰਸ਼ਾਦਾ ਉਹ ਛਕ ਸਕਦਾ ਹਨਾ, ਤੇ ਉਹਦੇ ਬਾਅਦ ਫਿਰ ਖਿਚੜੀ ਜ਼ਰੂਰ ਮਿਲਦੀ, ਹਲਕਾ ਪ੍ਰਸ਼ਾਦਾ। ਹਾਂਜੀ ਹਾਂਜੀ, ਹਲਕਾ ਭੋਜਨ ਜਿਹੜਾ ਉਹ ਮਿਲਦਾ। ਠੀਕ ਹੈ ਜੀ, ਸਹੀ ਹੈ ਜੀ। ਇੱਧਰਲੇ ਪਾਸੇ ਡਰੰਮ ਪਏ ਨੇ ਇੱਧਰ ਦੁੱਧ, ਇਹ ਆਪਣੇ ਬਾਹਰ ਨਾ ਖੇਤ ਵੀ ਆ, ਉਹਨਾਂ ਨੂੰ ਆਪਾਂ ਜਿੱਦਾਂ ਕਹਿ ਦਿੰਦੇ ਹਾਂ ਬਿਸ਼ਨਪੁਰੀ ਕਰਕੇ ਇੱਕ ਨਗਰ ਵੱਜਦਾ ਜੀ, ਅਤੇ ਉਹਦੇ ਨਾਂ 'ਤੇ ਡੇਰਾ ਬਣਿਆ ਹੋਇਆ ਮਤਲਬ ਸਥਾਨ ਜੀ, ਉੱਥੇ 100-150 ਕਿੱਲਾ ਪੈਲੀ ਹੈਗੀ ਆ। ਓਕੇ, ਅਤੇ ਉੱਥੇ ਫਿਰ ਡੰਗਰ ਮਾਲ, ਦੋ ਤਿੰਨ ਸਥਾਨਾਂ 'ਤੇ ਉਹਦਾ ਡੰਗਰ ਆ, ਫਿਰ ਉੱਥੋਂ ਨਾ ਸਾਰਾ ਦੁੱਧ ਇੱਥੇ ਆਉਂਦਾ ਵਾ, ਅਤੇ ਉਹ ਫਿਰ ਦੁੱਧ ਜਿਹੜਾ ਇੱਥੇ ਬੱਚਿਆਂ ਲਈ ਦੁੱਧ ਜਿਹੜਾ ਉਹ ਕਰਦੇ ਨੇ ਬਾਲਦੇ ਨੇ ਹਨਾ। ਅੱਛਾ ਜੀ, ਅਤੇ ਉਹ ਫਿਰ ਇੱਥੋਂ ਰਸੋਈ 'ਚ ਦਿੰਦੇ ਨੇ, ਇੱਧਰ ਚਾਹ ਬਣਦੀ ਆ ਆਪਣੇ ਸਟੀਮ 'ਤੇ ਇਹ ਵੀ। ਇਹ ਚਾਹ ਲਈ ਵੀ ਵੱਖਰਾ ਚਾਹ ਦੋ ਪੂਰੇ ਬਣੇ ਪਏ ਨੇ ਹੁਣ, ਜਿੱਦਾਂ ਇਹ ਪਤੀਲਾ ਵੱਡਾ ਬਣਿਆ ਪਿਆ ਹਨਾ ਜੀ, ਅਤੇ ਜਦੋਂ ਇਹਦਾ ਥੋੜ੍ਹਾ ਰਹਿ ਗਿਆ ਫਿਰ ਦੂਜੇ ਦੀ ਤਿਆਰੀ ਕਰ ਦਿੰਦੇ ਆ, ਮਤਲਬ ਟਾਈਮ ਨੂੰ ਟਾਈਮ ਚੇਂਜ ਕਰਦੇ ਨੇ ਚਾਹ। ਇਹਦੇ ਵਿੱਚ ਸਾਰਾ ਖੰਡ ਮਿੱਠਾ ਪੱਤੀ ਇਹਦੇ ਵਿੱਚ ਹੀ ਪਾ ਦਿੰਦੇ ਆ। ਹਾਂਜੀ ਹਾਂਜੀ, ਇਹਦੇ ਵਿੱਚ ਹੀ। ਠੀਕ ਆ ਜੀ, ਇਹ ਬਾਬਾ ਜੀ ਆ, ਬਾਬਾ ਜੱਸਾ ਸਿੰਘ ਜੀ ਮਹਾਂਪੁਰਸ਼ ਜੀ, ਤੇ ਇਹ ਸਾਰਾ ਲੰਗਰ ਦਾ ਸਾਰਾ ਇਹਨਾਂ ਕੋਲ ਹੀ ਆ, ਗੱਦੀ ਤੇ ਬੈਠਦੇ ਨੇ ਜੀ, ਤੇ ਜਿੰਨਾ ਲੰਗਰ ਦਾ ਸਾਰੀ ਦੇਖ ਰੇਖ ਇਹਨਾਂ ਦੇ ਹੱਥ 'ਚ ਆ। ਠੀਕ ਆ ਜੀ, ਜਾਂ ਜੋ ਵੀ ਬਣਨਾ ਬਣਾਉਣਾ ਵਾ ਜੋ ਵੀ ਬਾਹਰੋਂ ਸਾਰਾ ਕੁਛ ਇਹਨਾਂ ਲਿਆਉਣਾ ਜੀ। ਇੱਧਰ ਪ੍ਰਸ਼ਾਦੇ ਆ, ਇੱਧਰ ਹੀ ਭੋਗ ਲੱਗਦਾ, ਇੱਥੇ ਆਪਾਂ ਪ੍ਰਸ਼ਾਦੇ ਜਿਹੜੇ ਪੱਕਣ ਡੇ ਹਨਾ ਜੀ ਜੀ ਜੀ, ਉਸ ਜਿੰਨੇ ਪ੍ਰਸ਼ਾਦੇ ਉਹਨਾਂ ਨੂੰ ਆਪਾਂ ਸਟੋਰ ਕਰਦੇ ਇੱਥੇ ਹਨਾ। ਅੱਛਾ ਜੀ, ਹੁਣ ਵੇਖੋ ਪ੍ਰਸ਼ਾਦੇ ਲੱਗਣ ਲੱਗ ਗਏ ਨੇ ਇੱਥੇ ਜੀ, ਉਹਨਾਂ ਦੇ ਵਾਸਤੇ ਬਖਸ਼ੇ ਬਣੇ ਹੋਏ ਨੇ, ਤੇ ਆ ਸਾਰੇ ਪ੍ਰਸ਼ਾਦੇ ਆਪਾਂ ਸਾਰੇ ਪ੍ਰਸ਼ਾਦੇ ਇੱਕ ਵਾਰ ਪਹਿਲਾਂ ਗਰਮ ਰਹਿਣਗੇ। ਹਾਂ, ਗਰਮ ਰਹਿਣਗੇ ਜੀ, ਵਧੀਆ ਚਾਦਰਾਂ ਚੁਦਰਾਂ ਲਾ ਕੇ ਬਣੇ ਨੇ, ਮਤਲਬ ਠੰਡੇ ਨਹੀਂ ਰਹਿੰਦੇ, ਗਰਮ ਗਰਮ ਪ੍ਰਸ਼ਾਦੇ ਹੁੰਦੇ ਨੇ, ਇਹ ਸਾਰੇ ਭਰ ਜਾਣੇ ਆ। ਅੱਛਾ ਜੀ, ਜਿੰਨੇ ਬਣਾਏ ਹੋਏ ਨਾ। ਓਕੇ, ਤੇ ਇਹ ਆ ਜਦੋਂ ਲੰਗਰ ਦੀ ਭੋਗ ਤੇ ਲੱਗ ਗਿਆ ਸਟਾਰਟ ਹੋਣਾ, ਨਗਾਰਾ ਵੱਜਣਾ ਉਹਨਾਂ ਤੱਕ, ਸਾਰੇ ਪੂਰੇ ਭਰ ਦੇਣੇ ਨੇ। ਠੀਕ ਆ, ਫਿਰ ਨਾਲ ਇੱਥੇ ਅਰਦਾਸ ਕਰਦੇ ਨੇ ਆਪਾਂ, ਹੈਂ ਗੁਰੂ ਸਾਹਿਬ ਦੇ ਮਹਾਰਾਜ ਦੇ ਚਰਨਾਂ 'ਚ। ਪਹਿਲਾਂ ਉੱਥੇ 5:30 ਹੁੰਦੀ ਆ ਜਦੋਂ ਸਟਾਰਟ ਹੋਣਾ ਜੀ, ਫਿਰ ਇੱਥੇ ਅਰਦਾਸ ਹੁੰਦੀ ਆ, ਅਰਦਾਸ ਦਾ ਭੋਗ ਲੱਗਦਾ ਵਾ ਇੱਥੇ ਜੀ। ਸਵੇਰ ਨੂੰ ਪਹਿਲਾ ਭੋਗ ਜਿਹੜਾ 5:30 ਲੱਗਦਾ, ਉਹ ਤਾਂ ਜਿਹੜਾ ਮਹਾਰਾਜ ਦੇ ਲੱਗਦਾ ਹੀ ਲੱਗਦਾ, ਫਿਰ ਇੱਥੇ ਨਗਾਰਾ ਵੱਜਦਾ ਨਾ, ਫਿਰ ਅਰਦਾਸ ਇੱਥੇ ਵੀ ਕਰਦੇ ਨੇ। ਅੱਛਾ ਜੀ, ਹਾਂਜੀ, ਅਤੇ ਫਿਰ ਜਦੋਂ ਇੱਕ ਟਾਈਮ ਦਾ ਲੰਗਰ ਜਦੋਂ ਦੁਬਾਰਾ ਬਣਨਾ ਨਾ ਦੂਜੀ ਟਾਈਮ ਦਾ ਜੀ, ਮਤਲਬ 1-2 ਵਜੇ ਉਦੋਂ ਫਿਰ ਨਗਾਰਾ ਵੱਜਣਾ, ਉਦੋਂ ਫਿਰ ਅਰਦਾਸ ਹੋਣੀ ਆ, ਉਸ ਟਾਈਮ 'ਤੇ ਫਿਰ ਅਰਦਾਸ ਹੋਣੀ। ਇੱਥੇ ਜਦੋਂ ਬੱਚਿਆਂ ਲਈ ਦੁੱਧ ਮਿਲਦਾ ਹਨਾ, ਆਪਣੇ ਜਿੰਨੀ ਸੰਗਤ ਆਉਂਦੀ ਹੈ, ਛੋਟੇ ਬੱਚੇ ਵੀ ਹੁੰਦੇ ਨੇ ਵਿੱਚ, ਜਾਂ ਕੋਈ ਢਿੱਲਾ ਮੱਠਾ ਹੋ ਗਿਆ ਜਾਂ ਬਜ਼ੁਰਗ ਆ, ਜੇ ਫਿੱਕੀ ਚਾਹ ਪੀਣ ਵਾਲੇ ਆ, ਫਿੱਕੀ ਚਾਹ ਮਿਲਦੀ ਉਹਨਾਂ ਵਾਸਤੇ ਹੈ ਜੀ। ਹਾਂ, ਸਾਰਿਆਂ ਲਈ ਪੂਰਾ ਪ੍ਰਬੰਧ ਆ ਅੰਦਰ। ਠੀਕ ਹੈ ਜੀ, ਇਹ ਨਗਾਰਾ ਬਾਬਾ ਨਿਧਾਨ ਸਿੰਘ ਜੀ ਦੇ ਵੇਲੇ ਦਾ, ਅੱਛਾ ਜੀ, ਜਿਹੜਾ ਜਿਨ੍ਹਾਂ ਦਾ ਸੰਤ ਮਸਕੀਨ ਜੀ ਵੀ ਜ਼ਿਕਰ ਕਰਦੇ ਸੀਗੇ, ਆਪਣੇ ਆਪ ਵੱਜਦਾ ਹੁੰਦਾ ਸੀਗਾ ਜੀ, ਅਤੇ ਲੰਗਰ ਦੇ ਵੇਲੇ ਇਹ ਉਹੀ ਆ ਹੈ। ਠੀਕ ਹੈ ਜੀ, ਅਤੇ ਬਾਕੀ ਇੱਥੇ ਪ੍ਰਸ਼ਾਦ ਆ, ਆਪ ਜੀ ਨੂੰ ਪਤਾ ਹੀ ਆ, ਸੰਗਤ ਆਉਂਦੀ ਆ, ਪ੍ਰਸ਼ਾਦ ਲੈ ਕੇ ਜਾਂਦੀ ਆ, ਇਤਿਹਾਸ ਲੈ ਕੇ ਜਾਂਦੀ ਆ। ਇੱਧਰ ਲੰਗਰ ਹਾਲ ਆ ਗਿਆ, ਸੰਗਤ ਸਾਹਿਬ ਬੈਠੀ ਲੰਗਰ ਛਕ ਰਹੀ ਹੈ, ਇਹ ਚਾਹ ਦਾ ਲੰਗਰ ਆ ਜੀ। ਆ ਹੁਣ ਥੋੜ੍ਹੇ ਟਾਈਮ ਨੂੰ ਇੱਥੇ
ਕਾਊਂਟਰ ਭਰ ਜਾਣੇ ਆ ਸਾਰੇ ਬਾਲਟੀਆਂ ਕਿਉਂਕਿ ਹੁਣ ਸਵੇਰ ਸਵੇਰ ਦਾ ਟਾਈਮ ਆ ਤੇ ਚਾਹ ਦੇ ਨਾਲ ਹਾਲੇ ਅੰਮ੍ਰਿਤ ਵੇਲਾ ਸਾਰੀ ਸੰਗਤ ਤੇ ਚਾਹ ਹੀ ਛਕ ਰਹੀ ਆ ਚਾਹ ਛਕ ਰਹੀ ਚਾਹ ਨਾਲ ਅੱਜ ਚਣੇ ਬਣੇ ਆ ਜਿੱਦਾਂ ਇੱਕ ਦਿਨ ਚਣੇ ਬਣਦੇ ਆ ਇੱਕ ਦਿਨ ਇਹਨਾਂ ਨੂੰ ਜਿੱਦਾਂ ਉਹ ਪੋਏ ਹੁੰਦੇ ਨਾ ਪੋਏ ਹਲਕਾ ਖਾਣਾ ਉਹ ਦੇ ਦਿੰਦੇ ਆ ਇੱਕ ਦਿਨ ਟੋਸਟ ਦਿੰਦੇ ਆ ਇਦਾਂ ਮਤਲਬ ਅਲੱਗ ਅਲੱਗ ਚੀਜ਼ਾਂ ਜਿਹੜੀਆਂ ਨੇ ਨਾ ਉਹ ਮਤਲਬ ਟਾਈਮ ਟੂ ਟਾਈਮ ਚੇਂਜ ਕਰ ਦਿੰਦੇ ਨੇ ਅਗਲੇ ਦਿਨ ਠੀਕ ਆ ਜੀ ਤੇ ਇੱਥੇ ਵੀ ਪ੍ਰਸ਼ਾਦੇ ਹੁਣ ਲੱਗਣਦੇ ਆ ਜੀ ਤੇ ਇਹ ਪ੍ਰਸ਼ਾਦੇ ਜਿਹੜੇ ਆ ਸੰਗਤ ਨੂੰ ਜਾਣ ਵਾਸਤੇ ਆ ਉੱਥੇ ਅਚਾਰ ਭਰਨਗੇ ਉਹ ਡਰੰਮਾਂ 'ਚ ਪੰਜਾਬ ਤੋਂ ਵੀ ਅਚਾਰ ਇੱਥੇ ਵੀ ਆਪਦਾ ਵੀ ਪਾਇਆ ਉੱਥੇ ਖਾਲਸਾ ਫਾਰਮ ਆ ਉੱਥੇ ਨਿੰਬੂਆਂ ਦਾ ਅੰਬਾਂ ਦਾ ਅਚਾਰ ਪਾਉਂਦੇ ਨੇ ਆਪਣਾ ਜੀ ਤੇ ਉਹ ਫਿਰ ਇੱਥੇ ਨਾਲ ਦੀ ਨਾਲ ਹੀ ਪੈਕ ਕਰਕੇ ਫਿਰ ਸੰਗਤ ਨੂੰ ਦੇ ਦੇਣੇ ਬਾਅਦ 'ਚੋਂ ਠੀਕ ਆ ਜੀ ਹਾਂਜੀ ਅਤੇ ਇੱਧਰ ਬਰਤਨਾਂ ਦੀ ਸੇਵਾ ਵਾ ਰਾਤ ਦੇ ਜਿਹੜੇ ਬਰਤਨ ਸੀ ਨਾ 11 ਵਜੇ ਬੰਦ ਕਰ ਦਿੰਦੇ ਆ ਮਤਲਬ ਕਿਉਂਕਿ 11 ਵਜੇ ਫਿਰ ਆਵਾਜ਼ ਬੜੀ ਹੁੰਦੀ ਆ ਨਾ ਸੰਗਤ ਨੇ ਜਿਹੜੇ ਸੇਵਾਦਾਰ ਵੀ ਆ ਉਹਨਾਂ ਨੇ ਵੀ ਅੰਮ੍ਰਿਤ ਵੇਲੇ ਉੱਠਣਾ ਹੁੰਦਾ ਆਪ ਜੀ ਨੂੰ ਪਤਾ ਵਾ ਗੁਰੂ ਘਰ ਵਾ ਤੇ 3 ਵਜੇ 2:30 ਵਜੇ ਸਾਰੇ ਉੱਠਣ ਵਾਲੇ ਆ ਨਾਮ 'ਚ ਜਾਣ ਵਾਲੇ ਆ ਫਿਰ ਆਵਾਜ਼ ਆਉਂਦੀ ਆ ਰਾਤ ਦੇ ਜਿਹੜੇ ਬਰਤਨ ਪਏ ਹੁੰਦੇ ਆ ਫਿਰ ਸਵੇਰੇ ਸੰਗਤ ਲੱਗ ਜਾਂਦੀ ਆਪਣੇ ਆਪ ਆਣ ਕੇ ਠੀਕ ਆ ਜੀ ਹਾਂਜੀ ਇਹ ਵੀ ਮੈਂ ਕੱਲ੍ਹ ਵੇਖ ਰਿਹਾ ਸੀ ਕਿ ਪਹਿਲਾਂ ਇੱਥੋਂ ਬੀਬੀਆਂ ਸਰਫ ਦੇ ਨਾਲ ਧੋਂਦੀਆਂ ਫਿਰ ਪਾਣੀ ਚ ਕੱਢ ਕੇ ਫਿਰ ਇਹਨਾਂ ਪਾਣੀ ਚ ਸਰਫ ਪਾ ਦੇਣੀ ਇਹਨਾਂ ਨੇ ਫਿਰ ਇੱਥੋਂ ਧੋ ਕੇ ਫਿਰ ਸਾਹਮਣੇ ਵੱਖ ਵੱਖ ਹੋਦ ਬਣੇ ਆ ਨਾ ਉਸ ਹਿਸਾਬ ਨਾਲ ਸਾਫ ਸਫਾਈ ਦਾ ਪੂਰਾ ਧਿਆਨ ਰੱਖਿਆ ਜੀ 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 ਤਕਰੀਬਨ 8-10 ਪਾਣੀਆਂ ਚੋਂ ਲੰਘ ਕੇ ਫਿਰ ਜਾਂਦੇ ਉਧਰਲੇ ਪਾਸੇ ਇੱਧਰ ਫਿਰ ਉਹੀ ਪਾਸਾ ਆ ਗਿਆ ਜਿੱਧਰ ਲੱਕੜ ਵਾਲਾ ਸੀਗਾ ਹਾਂਜੀ ਹਾਂਜੀ ਤੇ ਇਹ ਜਿੱਦਾਂ ਸੰਗਤ ਜ਼ਿਆਦਾ ਆ ਜਾਵੇ ਹਾਂਜੀ ਸੰਗਤ ਜ਼ਿਆਦਾ ਆ ਜਾਵੇ ਤੇ ਫਿਰ ਆਹ ਸਾਰੇ ਥਾਲ ਭਰੇ ਹੋਏ ਆ ਉਦਾਂ ਤੇ ਉਧਰ ਥੱਲੇ ਵੀ ਆ ਕਾਫੀ ਜੀ ਉਦਾਂ ਢੱਕ ਗਏ ਆ ਜਿੱਦਾਂ ਸੰਗਤ ਜ਼ਿਆਦਾ ਫਿਰ ਲਾਈ ਜਾਣ ਕੇ ਇਹ ਵਰਤੇ ਜਾਂਦੇ ਵੀ ਉਹ ਤੋਂ ਪੂਰਾ ਢੱਕੇ ਕਵਰ ਕੀਤੇ ਕਚਰਾ ਕੁਚਰਾ ਵਗੈਰਾ ਕੁਛ ਨਾ ਪਵੇ ਹਨਾ ਤੇ ਬਰਤਨ ਆ ਮਹਾਰਾਜ ਦੇ ਸੁੱਚੇ ਹੀ ਚਾਹੀਦੇ ਲੰਗਰ ਸੰਗਤ ਵਾਲੇ ਤੇ ਇਹ ਟੈਂਕੀਆਂ ਨੇ ਉੱਪਰੋਂ ਫਿਲਟਰ ਪਾਣੀ ਹੋ ਕੇ ਇਹਦੇ 'ਚ ਆਉਂਦਾ ਉੱਪਰ ਬਸਲੇਰੀ ਦਾ ਫਿਲਟਰ ਲੱਗਾ ਵੱਡਾ ਹਾਂ ਇਹ ਕਿਉਂਕਿ ਵੱਡੀ ਪ੍ਰੋਬਲਮ ਆ ਇੱਥੋਂ ਦਾ ਪਾਣੀ ਸਿੱਧੇ ਤੌਰ ਤੇ ਪੀਣ ਯੋਗ ਨਹੀਂ ਹੈਗਾ ਹਾਂਜੀ ਤੇ ਉਹ ਫਿਰ ਨਾ ਉਦਾਂ ਤੇ ਵੈਸੇ ਆ ਨਦੀ ਤੋਂ ਪਾਰ ਬੋਰ ਕਰਾਇਆ ਵਾ ਪਾਈਪਲਾਈਨ ਪਾਈ ਆ ਬੋਰ ਦਾ ਹੀ ਪਾਣੀ ਵਰਤਦੇ ਆ ਪਰ ਫਿਰ ਵੀ ਉਹਨੂੰ ਫਿਲਟਰ ਕਰਦੇ ਨੇ ਫਿਲਟਰ ਬਸਲੇਰੀ ਦਾ ਵਧੀਆ ਲਵਾਇਆ ਆ ਤੇ ਉੱਥੋਂ ਫਿਲਟਰ ਹੋ ਗਏ ਫਿਰ ਉੱਪਰਲੀਆਂ ਟੈਂਕੀਆਂ ਤੋਂ ਇੱਕ ਤਾਂ ਫ੍ਰੀਜਰ ਲੱਗਾ ਬਾਹਰਲੇ ਪਾਸੇ ਉੱਥੋਂ ਪੈਪ ਪਾਈ ਆ ਫਿਰ ਠੰਡਾ ਪਾਣੀ ਵੀ ਆਉਂਦਾ ਤੇ ਨਾਰਮਲ ਪਾਣੀ ਵੀ ਆਉਂਦਾ ਜਿੱਦਾਂ ਸੰਗਤ ਵਾਸਤੇ ਹੁਣ ਥੋੜਾ ਜਿਹਾ ਠੰਡਾ ਮੌਸਮ ਆ ਗਿਆ ਹਾਂਜੀ ਤੇ ਉਹਦੇ ਕਰਕੇ ਅੱਜ ਕੱਲ੍ਹ ਠੰਡਾ ਪਾਣੀ ਹੁਣ ਤੇ ਜ਼ਿਆਦਾ ਨਹੀਂ ਮਤਲਬ ਹਨਾ ਤੇ ਇੰਨਾ ਕੂਲ ਨਹੀਂ ਮਗਰ ਨਾਰਮਲ ਪਾਣੀ ਚੱਲਦਾ ਬਾਅਦ 'ਚ ਗਰਮੀਆਂ 'ਚ ਜ਼ਿਆਦਾ ਲੋਡ ਹੁੰਦੀ ਆ ਜੀ ਤੇ ਇੱਥੇ ਆ ਪਾਈਪਾਂ ਲੱਗੀਆਂ ਇੱਥੇ ਪਤੀਲੇ ਇੱਥੋਂ ਪਾਣੀ ਦੀਆਂ ਕੈਨੀਆਂ ਭਰਦੇ ਆ ਫਿਲਟਰ ਹੀ ਪਾਣੀ ਵਰਤਦੇ ਆ ਪਾਣੀ ਦੂਜਾ ਨਹੀਂ ਵਰਤਦੇ ਕਿਉਂਕਿ ਦੂਸਰਾ ਸਿੱਧੇ ਤੌਰ ਤੇ ਪੀਣ ਯੋਗ ਹੈ ਨਹੀਂ ਪਾਣੀ ਇੱਥੋਂ ਦਾ ਹਾਂਜੀ ਠੀਕ ਹੈ ਜੀ ਬਹੁਤ ਵਧੀਆ ਪ੍ਰਬੰਧ ਨੇ ਜੀ ਮਹਾਰਾਜ ਦੀ ਕਿਰਪਾ ਦੇ ਨਾਲ ਹੁਣ ਥੋੜਾ ਟਾਈਮ ਹੀ ਰਹਿ ਗਿਆ ਨਾਮ ਦੀ ਸਮਾਪਤੀ ਹੋ ਜਾਣੀ ਆ ਹੋਰ 10 ਮਿੰਟ ਰਹਿ ਗਿਆ ਫਿਰ ਲੰਗਰ ਚੱਲ ਪੈਣੇ ਨਾਮ ਦੀ ਸਮਾਪਤੀ ਤੋਂ ਬਾਅਦ ਜਿੱਦਾਂ ਖਾਂਡਪੁਰ ਸਾਹਿਬ ਅੰਗੀਠਾ ਸਾਹਿਬ ਦੇ ਭੋਗ ਪੈਣੇ ਚਾਲੂ ਹੋ ਜਾਣੇ ਆ ਅੱਛਾ ਜੀ ਤੇ ਉਹਦੇ ਤੋਂ ਬਾਅਦ ਇੱਥੇ ਨਗਾਰਾ ਵੱਜੂਗਾ ਨਗਾਰਾ ਵੱਜੂਗਾ ਫਿਰ ਪ੍ਰਸ਼ਾਦਾ ਚਾਲੂ ਹੋ ਜਾਣਾ ਆ ਜੀ ਹਨਾ ਹੁਣ ਜਿੱਦਾਂ ਚਾਹ ਦਾ ਲੰਗਰ ਆ ਤਕਰੀਬਨ 6 ਵਜੇ ਫਿਰ ਪ੍ਰਸ਼ਾਦਾ ਚਾਲੂ ਹੋ ਜਾਂਦਾ ਫਿਰ ਜਿਹੜੀਆਂ ਸੰਗਤਾਂ ਨੇ ਨਾਨਕ ਜੀ ਦਾ ਸਾਹਿਬ ਜਾਣਾ ਜਾਂ ਕਿਤੇ ਵੀ ਆ ਉਹ ਫਿਰ ਉਹ ਇੱਥੋਂ ਬੱਚਿਆਂ ਲਈ ਇੱਥੋਂ ਹੀ ਦੁੱਧ ਲੈ ਜਾਂਦੇ ਉਹ ਤਾਂ ਆਪ ਜੀ ਨੂੰ ਪਤਾ ਹੀ ਆ ਵੀ ਇੱਥੋਂ 80 ਕਿਲੋਮੀਟਰ ਹਾਂਜੀ ਸਥਾਨ ਬਣਿਆ ਹੋਇਆ ਛੋਟੇ ਸਾਹਿਬ ਅਸੀਂ ਉਹ ਵੀ ਦਿਖਾਇਆ ਸੀਗਾ ਪਿਛਲੀਆਂ ਵੀਡੀਓ ਦੇ ਵਿੱਚ ਇਹ ਸਾਰਾ ਪ੍ਰਬੰਧ ਚਲੋ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਮਹਾਂਪੁਰਸ਼ ਤੇ ਚਲੋ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਦੇ ਸੀਸ ਤੇ ਹੱਥ ਹੀ ਆ ਗੁਰੂ ਸਾਹਿਬ ਦਾ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਗੁਰੂ ਗ੍ਰੰਥ ਸਾਹਿਬ ਦੀ ਦਹਾਂ ਪਾਤਸ਼ਾਹਾਂ ਦੀ ਕਿਰਪਾ ਦੇ ਨਾਲ ਹੀ ਚੱਲਦਾ ਬਾਕੀ ਬਾਬਾ ਨਰਿੰਦਰ ਸਿੰਘ ਬਾਬਾ ਬਲਵਿੰਦਰ ਸਿੰਘ ਜਹਦਰ ਬਾਬਾ ਜੱਸਾ ਸਿੰਘ ਬਾਬਾ ਡਾਕਟਰ ਸਾਰੇ ਸੰਯੋਗ ਨਾਲ ਚਲਾਉਣ ਡੇ ਆ ਤੇ ਮਹਾਂਪੁਰਸ਼ਾਂ ਦੀ ਨਾਮ ਦੀ ਕਮਾਈ ਆਪ ਜੀ ਨੂੰ ਪਤਾ ਕਹਿਣ ਦੀ ਲੋੜ ਹੀ ਨਹੀਂ ਆ ਸੰਗਤਾਂ ਨੂੰ ਕਿ ਵਾਰ ਵਾਰ ਇਹ ਕਹੀਏ ਇਹ ਤਾਂ ਸਾਰਾ ਹੀ ਪਤਾ ਹੀ ਪ੍ਰਬੰਧ ਸਤਿਗੁਰੂ ਦੀ ਕਿਰਪਾ ਵਾ ਪੁਰਾਣੀਆਂ ਰੂਹਾਂ ਮਹਾਂਪੁਰਸ਼ ਤੇ ਚਲਾਈ ਜਾਣ ਡੇ ਆ ਤੇ ਇੰਨੇ ਚਿਰ ਦੇ ਇੱਥੇ ਜਦੋਂ ਦੇ ਬਾਬਾ ਨਿਧਾਨ ਸਿੰਘ ਜੀ ਦੀ ਕਿਰਪਾ ਆਈ ਗੁਰੂ ਸਾਹਿਬ ਦੀ ਉਹਨਾਂ ਨੂੰ ਵਰ ਦਿੱਤਾ ਵਾ ਮਹਾਰਾਜ ਨੇ ਈਸਾ ਮੇਰਾ ਦੇ ਹੱਥ ਤੇਰਾ ਜਿੰਨਾ ਮਰਜ਼ੀ ਵਰਤਾਈ ਜਾ ਟੋੜ ਨਹੀਂ ਆਉਂਦੀ ਸਹੀ ਗੱਲ ਉਹ ਗੱਲ ਆਪ ਜੀ ਨੂੰ ਪਤਾ ਹੀ ਵੀ ਟੋੜ ਤੇ ਆ ਹੀ ਨਹੀਂ ਸਕਦੀ ਗੁਰੂ ਦੀ ਕਿਰਪਾ ਕਿੰਨੇ ਸਮੇਂ ਤੋਂ ਲੰਮੇ ਸਮੇਂ ਤੋਂ ਸੇਵਾ ਚੱਲਣ ਡੀਆਂ ਵਾ ਤੇ ਨਿਰੰਤਰ ਚੱਲਣ ਡੀਆਂ ਬਾਕੀ NRI ਜੋ ਬਣੀਆਂ ਯਾਤਰੀ ਨਿਵਾਸ ਪਹਿਲੇ ਵੀ ਆ ਸੱਚਖੰਡ ਸਾਹਿਬ ਸੇਵਾ ਵਾ ਨਾਨਕ ਸਾਹਿਬ ਰਤਨਗੜ੍ਹ ਜਿੰਨੇ ਵੀ ਗੁਰਦੁਆਰੇ ਇਤਿਹਾਸਿਕ ਆ ਭਾਵੇਂ ਸਰੋ ਕਮੇਟੀ ਕੋਲ ਵੀ ਆ ਸਾਰਿਆਂ ਦੀ ਸੇਵਾ ਵੀ ਮਹਾਂਪੁਰਸ਼ ਹੀ ਕਰਾਉਂਦੇ ਨੇ ਹੋਰ ਵੈਸੇ ਬਾਬਾ ਜੀ ਅੰਦਾਜ਼ਾ ਹੈਗਾ ਕਿ ਰੋਜ਼ਾਨਾ ਆਮ ਦਿਨਾਂ 'ਚ ਕਿੰਨੀ ਕੁ ਸੰਗਤ ਆ ਜਾਂਦੀ ਸੰਗਤ ਦਾ ਥੋੜ੍ਹਾ ਵਾਧਾ ਘਾਟਾ ਪਿੱਛੇ ਜੇ ਨਾ ਸੰਗਤ ਤਾਂ ਬਹੁਤ ਆਉਂਦੀ ਸੀ ਥੋੜ੍ਹਾ ਜਿਹਾ ਸਮਾਂ ਪਹਿਲਾਂ ਤੁਹਾਨੂੰ ਪਤਾ ਵਾ ਇੱਕ ਤਾਂ ਲੋਕਡਾਊਨ ਰਿਹਾ ਜੀ ਤੇ ਇੱਕ ਸੰਘਰਸ਼ ਚੱਲਦਾ ਰਿਹਾ ਕਿਸਾਨਾਂ ਦਾ ਜੀ ਉਹਦੇ ਕਰਕੇ ਉਹ ਤੋਂ ਬਾਅਦ ਫਿਰ ਸੰਗਤ ਬਹੁਤ ਚਲੋ ਫਿਰ ਮਹਾਰਾਜ ਦੀ ਕਿਰਪਾ ਹੋ ਗਈ ਹੈ ਨਾ ਤੇ ਉਹ ਥੋੜ੍ਹਾ ਚਿਰ ਸੰਗਤ ਦੀ ਟ੍ਰੇਨਾਂ ਵੀ ਬੰਦ ਹਰ ਆਪ ਜੀ ਨੂੰ ਪਤਾ ਹੀ ਆ ਸਾਰਾ ਤੇ ਹੁਣ ਤਾਂ ਮਹਾਰਾਜ ਦੀ ਕਿਰਪਾ ਦੇ ਨਾਲ ਸੰਗਤਾਂ ਫਿਰ
महाराज की कृपा लहर पैर लग गई वा तो ज़्यादा उदा जे ती जून दुट्टिया ठीक है जी तो ज़्यादा फिर बाबा निधान सिंह जी की बरसी मनाते हैं तो जहाँ फिर महाराज की कृपा ना दशहरे तो बहुत ज़्यादा संगत होंगी दशहरे तो निहंग सिंह जथेबंदियां भी आदियाँ वा तो महला भी कड़ते हैं घोड़े सारे लैके आते है ना तो दशहरे तो फिर 8-10 दिन का चंगा मेला होंगे तो फिर महीना दो चार महीने लगातार संगत जी कंटिन्यू चलती रही मतलब एक दिन ना असं लंगर छकन थोड़ा लेट हो गए रात के 12 बज गए हाँ जी उदो भी सारी संगत इतने भरे ही पिया लंगर हाल हाँ जी और फिर रात एक दे देखो गागर का 24 घंटे चल हाँ जी गागर भी लै गए जी संगत ने गागर ने जाना सारे जल पानी छकना फिर रात को गंगानगर ट्रेन आ जाती है कई यार जी चलती ना अपने उन्ने तो ट्रेन चलती है नंगल डैम लेट हो जाती है ट्रेना भी तुम्हें पता साल का टाइम है ना जो 2 बजे का टाइम है कई बार 5 बजे आने 5 ट्रेन भी लेट तो फिर 24 घंटे वाला तो चलना ही चलना ना गुरु का लंगर आ तो फिर गुरु का लंगर तो 24 घंटे लंगर साहब नाम ही लंगर साहब हाँ जी हाँ ये तो है ही है हाँ जी बहुत वधिया सेवा आ बाबा जी कदों कदों जुड़े हो देखो जी ये काफ़ी सिंह ही आ जिन्ना तक तो महाराज सेवा कराई जाए उन्हों तक ही आते जुड़न का कारण यह हों कि हर परिवार से एक अद्धा जी हों जिद जिदा रुझान सारे नहीं चलो बाकी यह है कि महापुरशों की प्रेरणा करके बाबा नरेंद्र सिंह जी बाबा बलविंदर सिंह जी होना प्रेरणा करके उन्होंने मोह के प्यार करके उन्होंने नाल ज्यों ज्यों बंदा जुड़ी जाता वा वो फिर जिन्ना चर दाना पानी हुण हैगा वा यह नहीं है कि अही हुण इत्थे पक्के डेरे लाले आ ये जिन्ना तक सतगुरु ने सेवा करवानी आ जिन्ना तक सानू महाराज की कृपा ने महापुरशों ने मिला के रखा उन्हां तक तो अही इत्थे आ गए हाँ गाहां का पता नहीं आ तो जुड़न का कारण यह हुंदा वी इह स्थान अपना तख्त वा तो लंगर साहब गुरद्वारा कहो जिहा भी महापुरश बाबा बलविंदर सिंह जी कहो जी खिच पाउंदे आ कि कोई भी इंसान उहदे नाल जुड़दा ही जुड़दा गुरु घर नाल उन्होंने एक ते मोह यहोजा प्यार यहोजा वा बख्शिश यहोजी आ कि हर इंसान जोड़ते ही आ गुरु घर तो फिर बंदा जुड़िया रहा इस हिसाब ना हम टाइम तो हो ही गया 8-10 साल पर जुड़े ही महाराज की कृपा ने एक चीज़ मैं होर बहुत वधिया वेख रहा कि इत्थे होर प्रबंध तो है ही ने पर सिक्योरिटी का प्रबंध बहुत वधिया बहुत सारे सिंह पहरे ते रहिंदे ने दिन रात देखो संगतां किड्डी दूर तो आउंदियां है ना आप जी नूं भी पता वा संगतां दे पहला तो 2 दिन थकिया होंदिया ट्रेन जी है ना पहला टिकटा करवाउंदियां फिर वो थकिया होंदिया ट्रेन दे विच उन्हां दे मन दे विच हुंदा कि आपां जावांगे जी तो जो इतने आए तो आ रूम भी ले लिया कुछ भी आते हूँ जो मान लो कि पर्स ही गुम हो गया जी चीज चुकी गई स्थानी होगी जो कोई चक्कर वो फिर गुरद्वारा साहब की जो मैनेजमेंट कमेटी जो काम ना संभालूगी जो प्रबंध ना आते हो फिर स्थानी वाला माहौल बन जाता ज्यादा बिल्कुल तो वो चक्कर जिदा हम कोई चीजा समान आ कि पर्स आ कोई बच्चे आ तो डर बनया रहा डर ही होंगे होर का कोई चक्कर नहीं बिल्कुल बिल्कुल ये करके फिर ख्याल रहा वा तो करके महापुरशों ने लाया चार सवेरे पैरा हुण वेखो दरबार साहब अपने जिन्हें भी है ना इत्थे भावें लंगर साहब गुरद्वारा ला लो इत्थे अंगीठा साहब लै लो तो जिन्हें बाहर स्थान इतों 30-25 किलोमीटर की दूरी से लोहा वा नानकसर रतनगढ़ आ दगलूर आ 80 किलोमीटर 100-100 किलोमीटर से मनवाड़ साहब भी सेवा चांदवाड़े शाहपुर जिन्नी भी जगह से आ बॉम्बे दियाँ तो उस स्थान पर ज महाराज की एड्डी कृपा आ गई बाबा बलविंदर सिंह जी होना वालों बाबा नरेंद्र सिंह जी होना वालों भी चौर साहब तो एक सिंह आ जिदा वो ड्यूटी भी इदा ही है मतलब 8-8 घंटे दी ड्यूटियां वा पैरे के भी पक्के बंदे कैमरे प्रबंध चलो होना आया शुरू तो ही महाराज की एड्डी बख्शिश आ भी यह नहीं है कि चौर साहब तो बिना ही कोई स्थान होगा जी महाराज का स्थान तो अखंडपुर साहब चलते ज नहीं चलते मगर चौर साहब जोड़े आंदे ही रहनगे गुरु के चवर सत्र का मालक है ना परमेश्वर की कृपा वा जी तो जे चौर साहब वाला सिंह ही ना आया तो साडा भी फायदा की है ना स्थानों के उत्ते सेवा करवा तो चौर साहब वाला पैरे वाले सिंह पक्के आ फिर बेअदबियां जिदा रुकदियां ने हुण पंजाब च किन्नियां बेअदबियां होईयां अज दियां तुसीं सुणिया नहीं होना महाराष्ट्र च कदी बेअदबी होई बेअदबी हो ही नहीं सकती ना जे आपां पहरा देवांगे जागदे रहांगे तो जे आपां ताले ला के चल जाएंगे तो बेअदबी ही होनी है ठीक है ये थोड़ा जिहा अपने ते अपने ते भी है बिल्कुल ते होर भी इत्थे बहुत सारे प्रबंध ने आपां तुहानूं सरावां भी विखावांगे बहुत वधिया ने ते नाल दी नाल इत्थे पंजाबी भी सिखाई जांदी गुरमुखी सिखाई जांदी टकसाल दे विच बाकी हम नाम तो बाद जो संगत ने समाप्ति होनी है तो सामने रूम दे ना बाबा जी महापुरश वे भी बहते रहे बाबा शीशा सिंह जी भी वड्या बाबा तो ही हाँ जी जिनी संगत ने अज पंजाब जाना फिर महापुरशों मिलती है सारे प्रसाद दे के सरूप एक सत्कार ही होंगे सत्कार चलो की करना कि एक संगत आई उन्होंने प्रसाद सरूपे बाबा जी देंगे इन्हें मन हों बाबा जी है ना वो सारे नाम तो बाद फिर उत्थे संगत मिलती है ठीक है तो बाकी आप जी उत्थे नेक्स्ट टाइम दिखावांगे जी जी जिते जिते स्टोर बने आप उधर भी चलांगे
बाकी एक होर सेवा दस देने आप जी जिन्हें स्थान आ मतलब जिन्हें इतिहासिक स्थान आ जां किसी ने इत्थे नदेड़ च बाहरों सेवा लाई जां डेरे बनाए जां गुरु घर जिते गुरु ग्रंथ साहिब महाराज दी है ना उन्ने स्थानों के उत्ते इतों ही चंदोई साहब की सेवा होंगी इतों ही गुरु ग्रंथ साहिब महाराज के जिते सुख आसन होना प्रकाश होना वो सारे स्थानों की वारी बजी है जयदर लालसों और जुम्मेवारी है सिंह जाते हैं पालकी साहब खड़ी होनी आप जी को पता उसे बस वो बस च फिर वो वारी बजी है हर एक स्थान की सेवा लंगर साहब वालों ही होंगी है जिन्हें महाराज के रमाला साहब चंदोए आ सचखंड साहब की सेवा होगी जिन्हें भी स्थान नानक जी रेती काफी गुरुद्वारा साहब जिते आप जी ने चंदोए साहब लगे आ जां महाराज के सरूप आ जिते वो सारी जिन्नी सेवा ना सतगुरु की कृपा ना गुरुद्वारा लंगर साहब वालों संत बाबा नरेंद्र सिंह जी बाबा बलविंदर सिंह होना वालों इस ये नहीं है तेर मेर कोई नहीं आ कि वो स्थान के को प्रबंध किते आ सेवा इन्हां ही करवाउणी है वो गुरु की सेवा गुरु महाराज ये चीज बहुत हर एक जगह होनी चाहिए पंजाब च भी होनी चाहिए आ बाहर भी होनी चाहिए आ ठीक है बाबा जी इस वीडियो दे लई धन्यवाद आपां फिर दूसरे होर थावां दिखाउने आ फिर ओहदे च मिलदे आ जी आप जी दा बहुत बहुत धन्यवाद आप जी ने टाइम कढ़िया ते इहो जिहे चीज़ां चलो गुरु साहिब दी कृपा नाल विखाउणियां भी चाहीदियां जी ते मारे कृपा करे ते तुसीं भी केस रखो दाड़े रखो ते वधिया वा हौली हौली चलो मारे कृपा करना है ना ठीक है गुरु वाहिगुरु जी का खालसा वाहिगुरु जी की फतेह।